क्यों यार पानी लाओ पानी पानी लाओ पानी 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 क्यों क्यों भरावा क्या है तनु भाई इन्हों की होया मैं बच गया ਇੰਨੀ ਉੱਤੋਂ ਡਿੱਗ ਕੇ ਵੀ ਬਚ ਗਿਆ ਮੈਂ ਭਰਾ ਤੂੰ ਤੇ ਇੰਨੀ ਉੱਤੋਂ ਡਿੱਗ ਕੇ ਬਚ ਗਿਆ ਜੇ ਤੇਰੇ ਥੱਲੇ ਚਾਰ ਆਏ ਨਾ ਉਹ ਹਸਪਤਾਲ ਦਾਖਲ ਆ ਗਈ ਭਾਜੀ ਕੀ ਹੈ ਇੰਨੀ ਉੱਤੋਂ ਡਿੱਗ ਗਿਆ ਤੁਸੀਂ ਮੈਂ ਯਾਰ ਆਪਣੇ ਮੋਟਾਪੇ ਤੋਂ ਤੰਗ ਆ ਕੇ ਛਾਲ ਮਾਰੀ ਹੈ ਭਾਜੀ ਡਿਊਟੀ ਛਾਲ ਮਾਰਨ ਦੀ ਕੀ ਲੋੜ ਸੀ ਤੁਸੀਂ ਆਪਣਾ ਭਾਰ ਘਟਾ ਲਓ ਭਾਜੀ ਮੋਟਾਪੇ ਦੇ ਨਾਲ ਸ਼ੂਗਰ ਤੇ ਬੀਪੀ ਵਰਗੀਆਂ ਕਈ ਨਾਮੁਰਾਦ ਬਿਮਾਰੀਆਂ ਆਉਂਦੀਆਂ ਨੇ ਉਹ ਮੋਟਾਪੇ ਕਰਕੇ ਮੈਨੂੰ ਤੇ ਕਈ ਬਿਮਾਰੀਆਂ ਹੋ ਗਈਆਂ ਮੇਰਾ ਤੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਜੇ ਤੈਨੂੰ ਇੰਨੀ ਟੈਨਸ਼ਨ ਹੈਗੀ ਆਪਣੇ ਮੋਟਾਪੇ ਦੀ ਤਾਂ ਸਟਾਰ ਹਸਪੀਟਲ ਜਾ ਕੇ ਆਪਣਾ ਟ੍ਰੀਟਮੈਂਟ ਕਰਾਓ ਸਟਾਰ ਹਸਪੀਟਲ ਉਹ ਕੀ ਹੈ ਭਾਈ ਜ਼ਿਆਦਾ ਪਾਣੀ ਨਾ ਮਾਰੋ ਹੋਸ਼ ਆ ਗਿਆ ਦੇਖੋ ਉਹਨੂੰ ਸਟਾਰ ਹਸਪੀਟਲ ਬਾਇਟਰਿਕ ਸਰਜਰੀ ਦਾ ਇੰਟਰਨੈਸ਼ਨਲ ਸਰਟੀਫਾਈਡ ਹਸਪੀਟਲ ਹੈ ਸਟਾਰ ਹਸਪੀਟਲ ਬਾਇਟਰਿਕ ਸਰਜਰੀ ਦਾ ਖਾਸ ਪ੍ਰਬੰਧ ਨੇ ਬਾਹਰ ਦੇ ਲੋਕਾਂ ਵਾਸਤੇ ਸਟਾਰ ਹਸਪੀਟਲ ਵੈਲ ਇਕਵਿਪਡ ਹੈ ਉਹ ਅਸੀਂ ਸੁਣਿਆ ਸਟਾਰ ਹਸਪਤਾਲ ਆਪਣੇ ਖੇਤਰ ਦਾ ਇਕਲੌਤਾ ਹਸਪੀਟਲ ਹੈ ਜਿੱਥੇ ਭਾਰ ਘਟਾਉਣ ਲਈ ਹਰ ਤਰ੍ਹਾਂ ਦੇ ਤਰੀਕੇ ਨਾਲ ਇਲਾਜ ਕੀਤਾ ਜਾਂਦਾ ਉਹ ਇੱਥੇ ਵੱਖ ਵੱਖ ਤਰ੍ਹਾਂ ਦੀਆਂ ਬਰੈਟਿਕ ਸਰਜਰੀਜ਼ ਬਲੂਨ ਟ੍ਰੀਟਮੈਂਟ ਵੇਟ ਲੋਸ ਲਈ ਲੇਟੈਸਟ ਦਵਾਈਆਂ ਡਾਇਟ ਅਤੇ ਐਕਸਰਸਾਈਜ਼ ਪਲਾਨਸ ਇੰਨਾ ਸੋਹਣਾ ਤੇ ਸਾਫ ਸੁਥਰਾ ਹਸਪੀਟਲ ਹੈ ਰੂਮ ਬਹੁਤ ਚੰਗੇ ਨੇ ਦੇਖ ਕੇ ਮਨ ਖੁਸ਼ ਹੋ ਜਾਂਦਾ ਉਹ ਕਿੱਥੇ ਚੱਲਾਂ ਭਰਾ ਮੈਂ ਤੇ ਪਹਿਲਾਂ ਚੱਲਾਂ ਹਸਪਤਾਲ ਜਿਹੜੇ ਬੰਦੇ ਮੇਰੇ ਥੱਲੇ ਆਏ ਨਾ ਉਹਨਾਂ ਦਾ ਪਤਾ ਲੈਣ ਉਸ ਤੋਂ ਬਾਅਦ ਜਾਵਾਂਗਾ ਸਟਾਰ ਹਸਪੀਟਲ ਆਪਣੇ ਮੋਟਾਪੇ ਦਾ ਇਲਾਜ ਕਰਾਂ ਭਰਾਵਾ ਜਿਹੜੇ ਤੇ ਥੱਲੇ ਆਏ ਉਹਨੂੰ ਆਪਾਂ ਆਪੇ ਦੇਖ ਲਾਂਗੇ ਤੂੰ ਆਪਣੇ ਮੋਟਾਪੇ ਦਾ ਇਲਾਜ ਕਰਾ ਸਟਾਰ ਹਸਪੀਟਲ ਜਾ ਕੇ